ਫਰੀਦਕੋਟ ਪੁਲਿਸ ਨੇ 2 ਦਿਨ ਪਹਿਲਾਂ ਇੱਕ ਡਾਕਟਰ ਨੂੰ ਲੁੱਟਣ ਦੀ ਕੋਸ਼ਿਸ਼ ਕਰਨ ਵਾਲੇ ਲੁਟੇਰੇ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਡਾਕਟਰ ਦੀ ਸ਼ਿਕਾਇਤ ਤੋਂ ਬਾਅਦ ਹੀ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ। ਅੱਜ ਪੁਲਿਸ ਨੇ ਇਸ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਹੈ। ਹਾਂਜੀ, ਇਹ ਦਸ਼ਮੇਸ਼ ਨਗਰ ਫਰੀਦਕੋਟ ਵਿਖੇ ਰਮੇਸ਼ ਕੁਮਾਰ ਨਾਂ ਦੇ ਵਿਅਕਤੀ ਹੈਗੇ, ਜਿਹੜੇ ਜਿਹਨਾਂ ਕੋਲ CMS ਦੀ ਡਿਗਰੀ ਹੈ। ਇਹ ਫਸਟ ਏਡ ਦੇਣ ਵਾਸਤੇ ਉੱਥੇ ਲੋਕਾਂ ਦੀ ਸਹਾਇਤਾ ਕਰਦੇ ਨੇ ਅਤੇ ਇਹਨਾਂ ਨੇ ਛੋਟਾ ਜਿਹਾ ਕਲੀਨਿਕ ਬਣਾਇਆ ਹੈ ਗਲੀ ਨੰਬਰ 2 ਦੇ ਵਿੱਚ। ਇਹਨੂੰ ਪਰਸੋਂ ਸ਼ਾਮ ਕੋਈ 6:45 ਵਜੇ ਇੱਕ ਵਿਅਕਤੀ ਨੇ ਜਾ ਕੇ ਪਿਸਤੌਲ ਤੰਗ ਕੇ ਧਮਕੀ ਦਿੱਤੀ ਕਿ ਜੋ ਕੋਈ ਤੁਹਾਡੇ ਕੋਲ ਹੈਗਾ ਉਹ ਮੈਨੂੰ ਦੇ ਦਿਓ। ਉਹਨਾਂ ਦੀ ਸਟੇਟਮੈਂਟ 'ਤੇ ਅਸੀਂ FIR ਨੰਬਰ 470 ਮਿਤੀ 29/12/23 ਅੰਡਰ ਸੈਕਸ਼ਨ 387-25 ਆਰਮਿਟ ਦਰਜ ਕੀਤੀ ਸੀ ਔਰ ਜੋ ਉਹਨਾਂ ਨੇ ਵਿਅਕਤੀ ਨੂੰ ਪਛਾਣ ਕੇ ਸਾਨੂੰ ਦੱਸਿਆ, ਗੁਰਵਿੰਦਰ ਸਿੰਘ ਉਰਫ ਬੌਬੀ ਬੱਤਰ, ਪੁੱਤਰ ਲਾਲ ਸਿੰਘ ਵਾਸੀ ਦਸ਼ਮੇਸ਼ ਨਗਰ ਹੈਗਾ, ਔਰ ਇਹਨੂੰ ਜਿਹੜਾ ਹੈਗਾ ਉਹਨਾਂ ਦੀ ਸ਼ਨਾਖਤ 'ਤੇ ਗ੍ਰਿਫਤਾਰ ਕਰ ਲਿਆ। ਇਹ ਇਹਦਾ ਜਿਹੜਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਅਤੇ ਪਹਿਲਾਂ ਵੀ 3 ਕੇਸ ਜਿਹੜੇ ਦਰਜ ਨੇ। ਇੱਕ ਜਿਹੜਾ ਹੈਗਾ ਸਨੈਚਿੰਗ ਦਾ ਕੇਸ ਹੈ, ਇੱਕ ਉਹਨੇ ਜੇਲ੍ਹ ਦੇ ਅੰਦਰ ਕੋਈ ਲੜਾਈ ਝਗੜਾ ਕੀਤਾ ਹੈ, ਤੀਸਰਾ ਕੇਸ ਜਿਹੜਾ ਉਹਨੇ ਫੋਨ 'ਤੇ ਧਮਕੀ ਦੇ ਕੇ ਫਿਰੌਤੀ ਮੰਗੀ ਸੀ। ਸੋ ਇਹ ਵਿਅਕਤੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਤਫਤੀਸ਼ ਜਾਰੀ ਹੈ। ਨਹੀਂ, ਫਿਲਹਾਲ ਅਸਲਾ ਬਰਾਮਦ ਨਹੀਂ ਹੋਇਆ। ਅੱਜ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ ਔਰ ਫਰਦਰ ਇਨਵੈਸਟੀਗੇਸ਼ਨ ਜੋ ਰਿਕਵਰੀ ਹੋਏਗੀ ਉਹਦੇ ਬਾਰੇ ਦੱਸ। ਫਰੀਦਕੋਟ ਤੋਂ ਸੰਦੀਪ ਸੇਠੀ ਦੀ ਰਿਪੋਰਟ, ਪੰਜਾਬ ਟੂਡੇ।